ड्रग एडिक्शन क्यों है पंजाब में? व्हाई, व्हाट इज द रीजन फॉर ड्रग एडिक्शन? देखो जी, ड्रग एडिक्शन, ड्रग यूज ऑफ ड्रग्स हैज बीन ट्रेडिशनली देयर इन पंजाब, इजंट इट? ਪਿੰਡਾਂ 'ਚ ਆਮ ਹੀ ਲਿਵਰ ਨੂੰ ਔਫਰਿੰਗ ਤੁਰੇ ਹੁੰਦੇ ਸੀ ਕਿ ਕੰਮ ਕਰ ਸਕਣ, ਉਹ ਲੰਬਾ ਟਾਈਮ 'ਤੇ ਇੱਥੋਂ ਨੂੰ ਜ਼ਿੰਮੇਦਾਰ ਦਾ ਕੰਮ ਹੁੰਦਾ ਸੀ, ਇੰਨੇ ਇੰਨੀ ਅਫੀਮ ਰੋਜ਼ ਦੇਣੀ ਸਵੇਰੇ, ਉਸ ਵੇਲੇ ਲੈ ਕੇ ਜਾਂਦੇ ਹੁੰਦੇ ਸੀ ਆਪਣਾ, ਬਟ ਦੈਟ ਵਾਜ਼ ਪਿਓਰ ਪਲੱਸ ਦੈਟ ਵਾਜ਼ ਇਨ ਸਮਾਲ ਕੁਆਂਟਿਟੀਜ਼ ਐਂਡ ਦੈਟ ਵਾਜ਼ ਗਿਵਨ ਟੂ ਇੰਪਰੂਵ ਵਰਕ ਐਫੀਸ਼ੈਂਸੀ, ਦੈਟ ਵਾਜ਼ ਨੋਟ ਇਨ ਦੀ ਫੋਰਮ ਆਫ ਐਡਿਕਸ਼ਨ। ਅਤੇ ਪਿੰਡਾਂ 'ਚ ਅਡਿਕਟ ਹੁੰਦੇ ਵੀ ਸੀ ਤਾਂ ਦੋ ਚਾਰ ਅਫੀਮ 'ਚ ਹੀ ਹੁੰਦੇ ਸੀ, ਜਿਹੜੇ ਐਵੇਂ ਕਮਲੇ ਵਾਂਗ ਘੁੰਮਦੇ ਰਹਿੰਦੇ ਹੁੰਦੇ ਸੀ, ਉਹ ਅਡਿਕਟ ਹੁੰਦੇ ਸੀ। ਬਾਕੀ ਜਨਤਾ ਸਾਰੇ ਔਰਤਾਂ ਕੀ, ਆਦਮੀ ਕੀ, ਬੱਚੇ ਕੀ, ਸਭ ਨੂੰ ਉਹ ਥੋੜ੍ਹਾ ਥੋੜ੍ਹਾ ਬੱਚੇ ਸੀਗੇ, ਇੰਨੇ ਸਾਰੇ ਹੈਗੇ ਕਿਹਨੇ ਪਾਲਣੇ, ਉਹਨਾਂ ਨੂੰ ਛੁਟਾ ਦੇਣੀ ਪੜੀ ਜੀ ਉਹਨਾਂ ਬੱਚੇ ਦੇ, ਗੱਲ ਖਤਮ। ਇਹ ਆਮ ਸੀ, ਤੁਹਾਨੂੰ ਪਤਾ ਹੀ ਹੋਣਾ ਇੱਥੇ, ਹੈ ਨਾ, ਇਲੀਗਲੀ ਉਹ ਔਰਤਾਂ ਛੁਟਾ ਦਿੰਦੇ, ਵਜੇ ਕੰਮ ਹੀ ਨਹੀਂ ਕਰ ਦਿੰਦਾ, ਉਹਦੇ ਕੱਪੜੇ ਧੋਣੇ, ਭਾਂਡੇ ਫੰਸਦੇ, ਰੋਟੀਆਂ ਪਕਾਉਣੀਆਂ, ਕੀ ਕਰਨਾ ਉਹਨੇ ਛੁਟਾ ਦਿੰਦੇ। But you should know this thing, that it has been a very much part of Punjabi culture, and it's not a Punjabi culture, it is vetted with agriculture basically. But jehdi hun apan drug addiction di talking karde haan, we are talking of synthetic drugs, we are not talking of a female, remember, we are talking of synthetic drugs and we are talking of addiction. When a person is addicted to these drugs and he is not taking these drugs to improve efficiency or any other logic, it's a habit which is detrimental to one's health. Apa use of drugs di gal nahi kar rahe, remember we are talking of drug addiction. Now what is the problem kya hai? Now this has emerged as a problem among youth. Important gal hai, drug addiction is a problem among youth, right? Synthetic drugs the use hai, that is problem among youth. क्या रीजन है? So there had been a clampdown on opium trade in Punjab in the 1980s and 4 came in 2000s. So the consumption of opium decreased and the percentage of heroin and other synthetic drugs increased. This is according to an institute. That I understand, but what is the reason? Why should I take drug? ਬਹੁਤ ਚੀਜ਼ਾਂ ਮੇਰੇ ਸਾਹਮਣੇ ਪਏ ਰਹਿੰਦੀਆਂ, ਮੈਂ ਨਹੀਂ ਦਿੰਦਾ ਡਰੱਗ, ਮੈਨੂੰ ਅਵੇਲੇਬਲ ਨਹੀਂ, ਮੈਂ ਲੱਗ ਨਹੀਂ ਜਾ ਕੇ, ਮੈਂ ਕਿਉਂ ਨਹੀਂ ਲੈ ਰਿਹਾ, ਤੁਸੀਂ ਕਿਉਂ ਨਹੀਂ ਲੈ ਰਹੇ? ਰੀਜ਼ਨ ਉਹ ਹੈ ਕਿ ਬੰਦਾ ਕੋਈ ਡਰੱਗ ਲੈ ਕੇ ਹੋ ਰਿਹਾ, ਅਵੇਲੇਬਿਲਟੀ ਦਾ ਫੈਕਟ, ਅਵੇਲੇਬਿਲਟੀ ਤਾਂ ਹਰ ਚੀਜ਼ ਦੀ ਹੁੰਦੀ ਹੈ, ਅਵੇਲੇਬਿਲਟੀ ਸਭ ਵਾਸਤੇ, ਉਹ ਕਿਉਂ ਲੈ ਰਿਹਾ ਬੱਚਾ? ਉਹਦਾ ਰੀਜ਼ਨ ਪਹਿਲਾਂ ਆਪਾਂ ਕਾਊਂਟ ਕਰਨਾ, ਇਹ ਸੈਕੰਡਰੀ ਹੈ, ਪ੍ਰਾਇਮਰੀ ਰੀਜ਼ਨ ਇਜ਼ ਦਾ ਰੂਟ ਕੋਜ਼ ਕਿ ਵਾਈ ਅ ਪਰਸਨ ਇਜ਼ ਸੋ ਡਿਸਿਲੂਜ਼ਨਡ yet eliminated that he resorts to drugs. Wo bhi aapko dekhna macro process, aapko micro process se dekhna ki imitation ho gayi for fun, imitation only factors, wo ta kithe bhi ho sakta, but what is the general process which makes it a social problem? That means there must be certain major developments which make it conducive for the use of drugs. What are those factors? Ede vich ki hai? देखो, इन जनरल इफ आई से सिंपली, देन इट इज बिकॉज ऑफ नंबर वन, लैक ऑफ अल्टरनेटिव एम्प्लॉयमेंट अपॉर्चुनिटीज, लैक ऑफ अल्टरनेटिव एम्प्लॉयमेंट अपॉर्चुनिटीज, पुअर क्वालिटी एजुकेशन, पुअर क्वालिटी एजुकेशन एंड डिसगाइज्ड अनएम्प्लॉयमेंट इन एग्रीकल्चर, एक तीन कॉन्फ्लुएंस ऑफ थ्री फैक्टर्स है। कि पहला तो एग्रीकल्चर लोड ही नहीं, बिकॉज मैकेनाइजेशन होगी एग्रीकल्चर की, सब मैन पावर इज नॉट रिक्वायर्ड फॉर एग्रीकल्चर, ठीक है ना, पहला तो टाइम ही नहीं होता सी, तो काम आया, अच्छा पढ़ के आया, उन्हें कहा चल सिट पासा चल खेत, वो नाल दा नाल दा खेत उत्थे पढ़ ली, चल भज उत्थे सौंजी रात नूं रोटी आ जाऊ तेरी, उत्थे ये काम करना, जाके सीगा नहीं सीगा जी, इस तरह
ਬੱਚਾ ਇੱਕ ਲੈਵਲ ਤੋਂ ਉੱਪਰ ਆਇਆ ਨਹੀਂ ਹੈ, ਉਹਨੂੰ ਖੇਤਾਂ 'ਚ ਭੇਜਿਆ ਨਹੀਂ, ਚਾਹੇ ਪੜ੍ਹਦਾ ਚਾਹੇ ਨਹੀਂ ਪੜ੍ਹਦਾ। ਐਂਡ ਮੈਕਸੀਮਮ ਡਰੋਪ ਆਊਟ ਫਰੋਮ ਸਕੂਲ ਵਾਸ ਯੂਜ਼ ਟੂ ਬੀ ਡੂਰਿੰਗ ਹਾਰਵੈਸਟਿੰਗ ਸੀਜ਼ਨ। ਤੁਹਾਨੂੰ ਪਤਾ ਜਿਹੜੇ ਪੇਪਰਾਂ ਦਾ ਜਿਹੜਾ ਸਾਈਕਲ ਹੈ ਉਹ ਹਾਰਵੈਸਟਿੰਗ ਸੀਜ਼ਨ ਨਾਲ ਟੈਂਥ ਇੰਡੀਆ 'ਚ ਐਡਜਸਟ ਹੋਇਆ, ਬਿਕੋਜ਼ ਡਰੋਪ ਆਊਟ ਬਹੁਤ ਹੁੰਦਾ ਸੀ। ਉਹ ਕਹਿੰਦਾ ਛੱਡ ਯਾਰ ਪੇਪਰਾਂ ਨੂੰ, ਫਸਲ ਕੱਟਣੀ ਹੈ, ਚੱਲ ਬਈ ਫਰਵਰੀ ਪੇਪਰ ਮਾਰਚ ਪੇਪਰ ਬਟ ਐਗਰੀਕਲਚਰ ਨੂੰ ਹੁਣ ਇੰਪਲੀਮੈਂਟ ਦੀ ਲੋੜ ਨਹੀਂ, ਬਿਕੋਜ਼ ਮੈਕਨਾਈਜੇਸ਼ਨ ਹੋ ਗਈ ਬਹੁਤ ਜ਼ਿਆਦਾ ਐਗਰੀਕਲਚਰ 'ਚ। ਐਗਰੀਕਲਚਰ ਕੈਨੋਟ ਐਬਜ਼ੋਰਬ ਦੀ ਯੂਥ। ਦੂਜੀ ਤਰਫ ਯੂਥ ਇਜ਼ ਟੇਕਿੰਗ ਐਜੂਕੇਸ਼ਨ ਵਿਚ ਇਜ਼ ਆਫ ਪੋਅਰ ਕੁਆਲਿਟੀ, ਉਹਦੀ ਵੈਲਿਊਡੇਸ਼ਨ ਹੋ ਨਹੀਂ ਰਹੀ। ਤੀਸਰੀ ਕੋਈ ਇੰਪਲੀਮੈਂਟ ਓਪਰਚੁਨਿਟੀ ਹੋਣੀ ਮਿਲ ਨਹੀਂ ਰਹੀ, ਉਹਨੇ ਕੀ ਕਰਨਾ ਡਰੱਗਸ। ਇੱਕ ਪ੍ਰੋਬਲਮ ਅੱਜ ਦੀ ਨਹੀਂ ਹੈ ਐਕਚੁਅਲ 'ਚ, ਦਾ ਬੇਸ ਦਾ 25-30 ਸਾਲ ਤੋਂ ਪ੍ਰਿਪੇਅਰ ਹੋ ਰਿਹਾ, ਬੇਸ ਇਹਦਾ 35 ਸਾਲ ਤੋਂ ਪ੍ਰਿਪੇਅਰ ਹੋ ਰਿਹਾ। ਐਂਡ ਯੂ ਕੈਨ ਈਜ਼ਲੀ ਫਾਈਂਡ ਆਰਟੀਕਲ ਇਨ ਨਿਊਜ਼ ਪੇਪਰ ਔਰ ਇਨ ਮੈਗਜ਼ੀਨਸ ਕਿ 70s ਦਾ ਆਰਟੀਕਲ ਹੈ, ਐਂਡ ਦੈਟ ਆਰਟੀਕਲ ਇਜ਼ ਪ੍ਰੈਡਿਕਟਿੰਗ ਦੈਟ ਵਨ ਡੇ ਪੰਜਾਬ ਵਿਲ ਫੇਸ ਪ੍ਰੋਬਲਮ ਆਫ ਡਰੱਗ ਐਡਿਕਸ਼ਨ। ਯੂ ਕੈਨ ਫਾਈਂਡ ਆਰਟੀਕਲਸ ਡਿਊਰਿੰਗ 70s। ਇੰਨਾ ਪ੍ਰੋਡਕਸ਼ਨ ਸੀਗੀ, ਕਿਉਂ ਉਹਨਾਂ ਹੀ ਹੈ, ਜਾਂ ਤਾਂ ਤੁਸੀਂ ਇੰਡਸਟਰੀ ਲੈ ਕੇ ਆ ਰਹੇ ਹੋ ਕਿ ਹਾਂ ਯੂਥ ਨੂੰ ਇੰਪਲੋਇਮੈਂਟ ਮਿਲ ਰਹੀ ਹੈ, ਉਹ ਐਗਰੀਕਲਚਰ ਨੂੰ ਨਿਕਲਿਆ ਇੰਡਸਟਰੀ 'ਚ ਵੜ ਗਿਆ, ਠੀਕ ਹੈ ਜੀ, ਉਹਦਾ ਪੋਟੈਂਸ਼ੀਅਲ ਯੂਟੀਲਾਈਜ਼ ਹੋ ਗਿਆ। ਹੁਣ ਐਗਰੀਕਲਚਰ ਤੋਂ ਬਾਹਰ ਆ ਗਿਆ, ਕਾਲਜਾਂ 'ਚ ਪੜ੍ਹ ਗਿਆ, ਲੇਕਿਨ ਨੌਕਰੀ ਕਿੱਥੇ ਮਿਲਣੀ ਹੈ, ਬਾਹਰ ਕੋਈ ਪੁੱਛਦਾ ਨਹੀਂ ਕਿਉਂਕਿ ਕੁਆਲਿਟੀ ਨਹੀਂ ਹੈ, ਪੰਜਾਬ ਇੰਪਲੋਇਮੈਂਟ ਓਪਰਚੁਨਿਟੀਜ਼ ਹੈ, ਉਹ ਕਰੇ ਕਿਆ। ਵਿਦ ਇਨ 1 ਈਅਰ ਆਫ ਜੁਆਇਨਿੰਗ ਦੀ ਕਾਲਜ ਔਰ ਯੂਨੀਵਰਸਿਟੀ ਹੀ ਬਿਕਮਸ ਹੋਪਲੈਸ, ਕਹਿੰਦਾ ਮੈਨੂੰ ਪਤਾ ਲੱਗ ਗਿਆ ਹੋਵੇ ਨਹੀਂ ਮੇਰਾ, ਤਾਂ ਮਾਂ ਬਾਪ ਦੇ ਪੈਸੇ ਲਵਾਤੇ। ਦੈਟ ਇਜ਼ ਦੀ ਬੇਸਿਕ ਫੈਕਟਰ। ਇਹਦਾ ਸੋਲੂਸ਼ਨ ਕੀ ਹੈ? ਦੇਖੋ ਸੋਲੂਸ਼ਨ ਤੁਸੀਂ ਡਿਸਕਸ ਕਰਨਾ ਹੈ ਸ਼ੋਰਟ ਟਰਮ ਲੌਂਗ ਟਰਮ, ਸਭ ਤਿਆਰ ਕੀਤਾ ਹੀ ਹੋਣਾ ਜੀ, ਮੈਂ ਆਈ ਵਿਲ ਨੋਟ ਸਪੈਂਡ ਮੋਰ ਟਾਈਮ ਓਨ ਦਿਸ। ਸ਼ੋਰਟ ਟਰਮ ਲੌਂਗ ਟਰਮ ਪ੍ਰੀਵੈਂਟਿਵ ਐਂਡ ਰੈਮੇਡੀ, ਪ੍ਰੋਪਰਲੀ ਬੋਲਣਾ। ਸ਼ੋਰਟ ਟਰਮ ਤੁਸੀਂ ਕੀ ਕਰੋਗੇ? ਸ਼ੋਰਟ ਟਰਮ ਮੇਜਰ ਕਿਆ ਹੈ? ਸ਼ੋਰਟ ਟਰਮ ਪ੍ਰੀਵੈਂਟਿਵ ਮੇਜਰ ਕਿਆ ਹੈ? ਬਲੋਕਿੰਗ ਦੀ ਟ੍ਰੇਡ ਡਰੱਗ ਰੂਟਸ, ਮੇਕਿੰਗ ਡਰੱਗਸ ਸਕੇਅਰਸ, ਸਟਰੈਂਥਨਿੰਗ ਦੀ ਸਿਕਿਉਰਿਟੀ, ਪ੍ਰੋਟੈਕਟਿੰਗ ਦੀ ਬਾਰਡਰਸ, ਨੰਬਰ 2 ਬਾਉਂਡਿੰਗ ਦੀ ਕਾਲਜ ਐਂਡ ਯੂਨੀਵਰਸਿਟੀਜ਼ ਟੂ ਗਿਵ ਅ ਡਰੱਗ ਫਰੀ ਰਿਪੋਰਟ ਆਫ ਐਵਰੀ ਸਟੂਡੈਂਟ। ਇਜ਼ਨਟ ਇਟ ਕਿੰਨਾ ਸਿੰਪਲ ਸੋਲੂਸ਼ਨ ਹੈ? ਹਰ ਕਾਲਜ ਯੂਨੀਵਰਸਿਟੀ ਨੂੰ ਕਹਿ ਦਿਓ ਕਿ ਹਰ ਸਟੂਡੈਂਟ ਦਾ ਆਪਣਾ ਸਰਟੀਫਿਕੇਟ ਦਿਓ ਕਿ ਇਜ਼ ਹੀ ਟੇਕਿੰਗ ਡਰੱਗ ਔਰ ਨੋਟ। ਇੱਕ ਐਗਜ਼ਾਮਪਲ ਹੈ, ਕਹੋ ਜੀ ਕਰਨਾ ਤਾਂ ਸੀਗਾ ਹੀ ਹੈ, ਕਹਿੰਦੇ ਕਿਵੇਂ ਹੋਊਗਾ ਜੀ? ਚਲੋ ਉੱਥੇ ਟਰਾਈ ਕੀਤਾ ਜਾ ਸਕਦਾ। ਦੈਨ ਸ਼ਾਰਟ ਟਰਮ ਰੈਮੇਡੀਅਲ ਸਿਚੁਏਸ਼ਨ ਕੀ ਹੈ? ਡਰੱਗ ਡੀ ਐਡਿਕਸ਼ਨ ਸੈਂਟਰਸ, ਕਿ ਡਰੱਗ ਡੀ ਐਡਿਕਸ਼ਨ ਸੈਂਟਰ ਜਿਹੜਾ ਇੰਫਰਾਸਟ੍ਰਕਚਰ ਹੈ ਉਹ ਇੰਪਰੂਵ ਕੀਤਾ ਜਾਵੇ, ਬੜਾ ਪੂਅਰ ਹੈ ਇਸ ਟਾਈਮ, ਫੇਲਿਅਰ ਰੇਟ ਇਜ਼ ਵੈਰੀ ਹਾਈ ਹੈ, ਫੇਲਿਅਰ ਰੇਟ ਇਜ਼ ਵੈਰੀ ਵੈਰੀ ਹਾਈ, ਮਤਲਬ ਸਮ ਪੀਪਲ ਸੇ ਇਟਸ ਮੋਰ ਦੈਨ 90%, ਕਿ 10 ਤੋਂ 9 ਲੋਕ ਜੋ ਡੀ ਐਡਿਕਸ਼ਨ ਸੈਂਟਰ ਜਾਂਦੇ ਆ ਉਹ ਦੁਆਰਾ ਫਿਰ ਹੋ ਜਾਂਦੇ। ਸੋ ਵੀ ਹੈਵ ਟੂ ਸਟਰੈਂਥਨ ਦੀ ਡਰੱਗ ਡੀ ਐਡਿਕਸ਼ਨ ਸੈਂਟਰ ਐਜ਼ ਆ ਸ਼ਾਰਟ ਟਰਮ, ਨਹੀਂ ਐਜ਼ ਆ ਸ਼ਾਰਟ ਟਰਮ ਰੈਮੇਡੀਅਲ ਮੈਜ਼ਰ। ਦੈਨ ਲੌਂਗ ਟਰਮ ਪ੍ਰੀਵੈਂਟਿਵ ਮੈਜ਼ਰ ਕਿਆ ਹੈ? ਸਕਿੱਲ ਡਿਵੈਲਪਮੈਂਟ ਹੈ ਨਾ, ਇੰਪਲੋਇਮੈਂਟ ਓਪਰਚੁਨਿਟੀਜ਼, ਸਟਾਰਟਅਪ ਕਲਚਰ ਪ੍ਰੋਮੋਟ ਕਰੋ, ਮਤਲਬ ਇੰਪਲੋਇਮੈਂਟ ਓਪਰਚੁਨਿਟੀਜ਼ ਕ੍ਰੀਏਟ ਕਰਨੀ ਹੈ, ਅਵੇਅਰਨੈਸ ਕ੍ਰੀਏਟ ਕਰਨੀ ਹੈ, ਇਹ ਲੌਂਗ ਟਰਮ ਮੈਜ਼ਰਸ ਹੋ ਗਏ ਤੁਹਾਡੇ ਪ੍ਰੀਵੈਂਟਿਵ। ਜੇ ਲੌਂਗ ਟਰਮ ਰੈਮੇਡੀਅਲ ਮੈਜ਼ਰਸ ਕਿਆ ਹੈ? ਕੰਟੀਨਿਊਸ ਕਾਉਂਸਲਿੰਗ, ਕੰਟੀਨਿਊਸ ਕਾਉਂਸਲਿੰਗ ਇਨਵੋਲਵਿੰਗ ਆਲ ਇੰਟਰਸਟਿਡ ਪਾਰਟੀਸ, ਦਾ ਡਾਇਰੈਕਟ ਹੈ ਨਾ, ਦਾ ਫੈਮਿਲੀ, ਫੈਮਿਲੀ ਐਂਡ ਫਰੈਂਡਸ ਐਂਡ ਦੀ ਸੋਸਾਇਟੀ, ਕਿ ਕੰਟੀਨਿਊਸ ਕਾਉਂਸਲਿੰਗ ਸਿਸਟਮ ਹੋਣਾ ਚਾਹੀਦਾ ਹੈ।
jidde vich tinno parties here collaborate karan and a person remains drug free. ਇਹ ਲੌਂਗ ਟਰਮ ਰੈਮਡੀ ਹੈ। ਆਪਾਂ ਕੀ ਕਰਦੇ ਹਾਂ, ਉਹਨੂੰ ਡਰੱਗ ਡਿਟ ਪਾਤਾ, ਛੇ ਮਹੀਨੇ ਬਾਹਰ ਕੱਢ ਲਿਆ, ਉਹ ਦੁਬਾਰਾ ਫਿਰ ਦੋ ਮਹੀਨੇ 'ਚ ਫਿਰ ਡਰੱਗ ਡਿਟ ਹੋ ਜਾਂਦਾ, ਕਿਉਂਕਿ ਦੇਰ ਇਜ਼ ਨੋ ਲੌਂਗ ਟਰਮ ਕਾਉਂਸਲਿੰਗ ਸਿਸਟਮ ਬਿਟਵੀਨ ਦੀਸ ਥਰੀ ਇੰਟਰਸਟਿਡ ਪਾਰਟੀਜ਼। ਇਹ ਇੱਕ ਲੌਂਗ ਟਰਮ ਸਲਿਊਸ਼ਨ ਚਾਹੀਦਾ ਕਿ ਬੰਦਾ ਡਰੱਗ ਡਿਟ ਹੋ ਗਿਆ ਤਾਂ ਉਹਦਾ ਲੌਂਗ ਟਰਮ ਇੱਕ ਆਪਾਂ ਰੈਮਡੀਅਲ ਸਲਿਊਸ਼ਨ ਬਣਾਉਂਦੇ। ਬਾਕੀ ਅਪਾਰਟ ਫਰੋਮ ਦਿਸ, ਜਿਹੜਾ ਤੁਸੀਂ ਤਿਆਰ ਕੀਤਾ ਹੋਇਆ ਡਾਟਾ ਫਾਟਾ ਸਭ ਠੀਕ ਹੈ, ਲੇਕਿਨ ਇਟ ਇਜ਼ ਵੈਰੀ ਇੰਪੋਰਟੈਂਟ ਟੂ ਆਨਸਰ ਦਿਸ ਕੁਸ਼ਚਨ ਇਨ ਅ ਸਟਰਕਚਰਡ ਵੇ ਇਨ ਦਿਸ ਮੈਨਰ। ਪ੍ਰੀਵੈਂਟਿਵ ਰੈਮਡੀਅਲ ਲੌਂਗ ਟਰਮ ਸ਼ੋਰਟ ਆਨਸਰ ਬੜਾ ਚੰਗਾ ਆਇਆ ਫਰੇਮ ਜਿਹਾ ਲੱਗਦਾ ਅਤੇ ਉਹ ਬੋਲਣ 'ਚ ਠੀਕ ਲੱਗਦਾ, ਫਿਰ ਨਹੀਂ ਤਾਂ ਫਿਰ ਕੀ ਕਦੇ ਕੁਛ ਨਿਕਲਦਾ, ਕਦੇ ਕੁਛ ਨਿਕਲਦਾ, ਕਦੇ ਕੁਛ ਨਿਕਲਦਾ। ਰਿਮੈਂਬਰ ਦਾ ਅਵੇਲੇਬਿਲਿਟੀ ਇਜ਼ ਵਨ ਫੈਕਟਰ, ਓਕੇ, ਬਟ ਇੰਪੋਰਟੈਂਟ ਥਿੰਗ ਇਜ਼ ਫਿਟਿੰਗ ਔਨ ਦਾ ਰੂਟ ਕੋਜ਼, ਇਜ਼ਨਟ ਇਟ। ਡਰੱਗ ਮੈਂ ਤਦੇ ਲਊਂਗਾ ਜੇ ਮੈਂ ਲੈਣਾ ਚਾਹੁੰਦਾ, ਜੇ ਮੈਂ ਲੈਣਾ ਹੀ ਚਾਹੁੰਦਾ ਤਾਂ ਮੇਰੇ ਜਦ ਸਾਹਮਣੇ ਜਿੰਨੀ ਮਰਜ਼ੀ ਪਈ ਹੋਵੇ ਤਾਂ ਮੈਨੂੰ ਕੀ ਪ੍ਰੋਬਲਮ, ਉਹ ਫਿਰ ਰੇਟ ਵੀ ਖਤਮ ਹੋ ਜਾਏਗਾ। ਇਸ ਡਿਮਾਂਡ ਐਂਡ ਸਪਲਾਈ, ਜੇ ਮੈਂ ਲੋਕ ਖਰੀਦਣਗੇ ਨਹੀਂ ਤਾਂ ਡਰੱਗ ਇੱਥੇ ਕੋਈ ਵੇਚਣ ਨਹੀਂ, ਕਿ ਇੱਥੇ ਕਿਉਂ ਆਏਗਾ, ਫਿਰ ਹੋਰ ਕਿਤੇ ਤੁਰ ਪਏਗਾ। ਸੋਚ ਕੇ ਦੇਖੋ ਗੱਲ ਕਿ ਨਹੀਂ ਸਰ। ਇੱਕ ਆਰਟੀਕਲ ਥਾ ਕਿ ਅਭੀ ਤੱਕ ਹਮ ਡਰੱਗ ਯੂਜ਼ ਕੋ ਕਰਵ ਨਹੀਂ ਕਰ ਪਾਏ ਕਿਉਂਕਿ ਹਮ ਇਸਕੋ ਅਭੀ ਤੱਕ ਇੱਕ ਕ੍ਰਿਮੀਨਲ ਓਫੈਂਸ ਕੀ ਤਰ੍ਹਾਂ ਲੈ ਕੇ ਚੱਲ ਰਹੇ ਔਰ ਇਸਕੋ ਇੱਕ ਮੈਂਟਲ ਹੈਲਥ ਇਸ਼ੂ ਕੀ ਤਰ੍ਹਾਂ ਟ੍ਰੀਟ ਕਰਨਾ ਚਾਹੀਦਾ, ਉਸ ਨੇ ਪੋਰਟੁਗਲ ਦਾ ਐਗਜ਼ਾਮਪਲ ਵੀ ਥਾ। ਠੀਕ ਹੈ, ਲੌਂਗ ਟਰਮ ਲਈ ਤਾਂ ਹੈ, ਲੌਂਗ ਟਰਮ ਜੋ ਹਮ ਕਹਿ ਰਹੇ ਕਿ ਇਹ ਇੰਟਰਸਟਿਡ ਪਾਰਟੀਸ ਕੋ ਲੈ ਕੇ ਆਪ ਇੱਕ ਲੌਂਗ ਟਰਮ, ਉਹ ਯਹੀ ਹੈ ਕਿ ਇਸਕੋ ਇੱਕ ਨਾਰਮਲ ਸੋਸ਼ਲ ਪ੍ਰੋਬਲਮ ਮਾਨ ਲਓ ਔਰ ਇਸਕੋ ਇੱਕ ਕੰਟੀਨਿਊਸ ਪ੍ਰੋਸੈਸ ਬਣਾਓ ਰਾਦਰ ਦੈਨ ਸਟਿਗਮਟਾਈਜ਼ਿੰਗ ਇਟ। ਆਪਾਂ ਉਹਨੂੰ ਕ੍ਰਾਈਮ ਕ੍ਰਿਮੀਨਲ ਬਣਾ ਕੇ ਸਟਿਗਮਟਾਈਜ਼ ਕਰ ਦਿੰਦੇ ਹਾਂ ਕਿ ਬੰਦਾ ਕੋਈ ਕ੍ਰਿਮੀਨਲ ਹੈ, ਜਦਕਿ ਇਟਸ ਅ ਸਿੰਪਲੀ ਅ ਇਸ਼ੂ ਆਫ ਸੋਸ਼ਲ ਪ੍ਰੋਬਲਮ। ਆਈ ਮੇ ਨੋਟ ਕਾਲ ਇਟ ਮੈਂਟਲ ਹੈਲਥ ਬਿਕੋਜ਼ ਆਈ ਐਮ ਅ ਸੋਸ਼ੀਓਲੋਜਿਸਟ। ਫਾਰ ਮੀ ਡਰੱਗ ਅਡਿਕਸ਼ਨ ਇਜ਼ ਨੋਟ ਅ ਇਸ਼ੂ ਆਫ ਮੈਂਟਲ ਹੈਲਥ। ਆਈ ਕੈਨੋਟ ਸੇ ਦਿਸ ਥਿੰਗ, ਆਈ ਐਮ ਸੌਰੀ, ਬਿਕੋਜ਼ ਫਾਰ ਮੀ ਇਟ ਇਜ਼ ਅ ਸੋਸ਼ੀਅਲ ਪ੍ਰੋਬਲਮ। ਅਡਿਕਟ ਇਜ਼ ਅਡਿਕਟ ਬਿਕੋਜ਼ ਨੋਟ ਆਫ ਬਿਕੋਜ਼ ਆਫ ਹਿਸ ਮਾਈਂਡ, ਬਿਕੋਜ਼ ਆਫ ਦ ਸਿਚੁਏਸ਼ਨ ਅਰਾਊਂਡ ਹਿਮ। ਇਫ ਦੈਟ ਸਿਚੁਏਸ਼ਨ ਇਜ਼ ਟੇਕਿੰਗ ਕੇਅਰ, ਹੀ ਵਿਲ ਨੋਟ ਬੀ ਅਡਿਕਟ। ਯੂ ਕੈਨ ਸੇ ਮੈਂਟਲ ਹੈਲਥ ਐਂਡ ਸੋਸ਼ਲ ਕੰਡੀਸ਼ਨ। It's very difficult to associate a particular mental predisposition with this particular act. If I ask you to delineate a mental disposition which will make a person more susceptible to drug use, that's not there. You'll find very confident people and very, they are using drugs. Visibly if you see them, you will not find any that mental disposition which makes him susceptible to drug use. So literacy se koi connection to nahi hai, kyunki more than not at all. opium cultivation can never be in India, no such thing can be legalized, even prostitution, drug use, it cannot be legalized. Each jab usse countries legalize ho sakte hain jithe considerable level of awareness hove, people are empowered, aware about their rights, but in a country where there still there is poverty and ignorance, if we legalize these things, they are bound to be misused. Now, a lot of countries have legalized prostitution. Can we cannot. So there is lot of ignorance and thing, misuse, and that will start. On death penalty to drug peddlers, again the same thing. Death penalty to vaise hi outdated concept, because you cannot prove. There have been so many cases that after the death penalty is given, person was found innocent. It cannot be reverted. We are living in a society where there is no place for death penalty. It is only proposed in the rarest of rare cases. Rarest, it is established beyond doubt, and it is the rarest case where the individual is suffering some sort of malfunction.
अदरवाइज कहते हैं आपका कोई मर्डर करता इट्स नॉट ओनली आई एम रिस्पॉन्सिबल फॉर द मर्डर आई मे बी माई सर्कमस्टेंसेस बी ऑल्सो कॉन्ट्रीब्यूट सो आई एम नॉट ओनली रिस्पॉन्सिबल आई शुड आई बी एलिमिनेटेड यू आर गेटिंग द पॉइंट आई एम टेलिंग इन द नटशेल द आर्गुमेंट सेंट्रल आर्गुमेंट बिहाइंड दैट एंड इट कैन नॉट बी रिवर्स्ड somehow it is proved later on that you were innocent it cannot be reversed ठीक है जी हो गया ड्रग एडिक्शन एंड तक बस स्ट्रक्चर्ड आंसर मैं बनवाया थोड़ा मैं डाटा नहीं देता कुछ मैं कुछ और नहीं देता आई हैव नॉट डिस्कस्ड गवर्नमेंट इनिशिएटिव्स वाट एम अकाउंट दैट इज योर टास्क माय टास्क इज टू डेवलप अ फ्रेमवर्क व्हिच यू विल नॉट फाइंड इन एनी बुक मैं सारा कुछ वही काम कर रहा हूं जिधर तुमको कहीं नहीं मिलना जरा कुछ कितने मिलता है वो मैं नहीं कवर कर रहा दैट इज माय ड्यूटी